ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਿੰਘ ਜੀ ਖੜ੍ਹੇ ਨੇ, ਕਰਨਜੀਤ ਸਿੰਘ ਜੀ ਔਰ ਬਾਬਾ ਰਣਜੀਤ ਸਿੰਘ ਜੀ। ਤੁਸੀਂ ਸੁਣਿਆ ਅੱਜ ਕੱਲ੍ਹ ਬਹੁਤ ਵਾਦ ਜੋ ਪੰਜਾਬ ਦੇ ਵਿੱਚ ਚੱਲਦਾ ਪਿਆ ਰਿਹਾ, ਤੁਹਾਡੇ ਉਹਨਾਂ ਬਾਰੇ ਕੀ ਵਿਚਾਰ ਨੇ? ਮੈਂ ਸਭ ਤੋਂ ਪਹਿਲਾਂ ਸਮੁੱਚੇ ਦਰਸ਼ਕਾਂ ਨੂੰ ਗੁਰੂ ਫਤਿਹ ਦੀ ਸਾਂਝ ਪਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਡੇ ਸਿੱਖ ਪੰਥ ਵਿੱਚ ਇਹ ਬਹੁਤ ਹੀ ਵਿਵਾਦ ਸ਼ੁਰੂ ਹੋਇਆ ਹੈ, ਮੈਂ ਇਸ ਗੱਲ 'ਤੇ ਸਿਰਫ 2-3 ਮਿੰਟ ਵਾਸਤੇ ਬੋਲਣਾ ਚਾਹਾਂਗਾ ਕਿ ਜੋ ਸਾਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਨੂੰ ਸਮੁੱਚੇ ਪੰਥ ਨੂੰ ਇੱਕ ਇਕਾਗਰਤ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਜੋ ਬਿਰਧ ਦੇ ਕੇ ਗਏ ਨੇ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜੋ ਪਾਵਨ ਨਗਰੀ 'ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹੇ ਆ, ਬਧੋ ਪੁਰਖ ਬਦਾਤੇ ਤਾਂ ਤੂੰ ਸੋਹਿਆ। ਦੂਸਰੇ ਪਾਸੇ ਮਹਾਰਾਜ ਕਹਿੰਦੇ ਨੇ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਸਿਧਾਂਤ ਸਾਨੂੰ ਦਿੱਤੇ ਨੇ, ਮਹਾਰਾਜ ਨੇ ਗੁਰਬਾਣੀ ਸਿਧਾਂਤ ਹੈ ਸਾਡਾ, ਸਾਨੂੰ ਗੁਰਬਾਣੀ ਦੇ ਨਾਲ ਜੋੜ ਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਜਿੱਥੇ ਗੁਰਬਾਣੀ ਅਤੇ ਪਾਣੀ ਉਹ ਅੰਮ੍ਰਿਤ ਸਰੋਵਰ ਦੇ ਨਾਲ ਜੋੜਿਆ, ਅਤੇ ਅੱਜ ਜਿਹੜੇ ਸਿੱਖ ਕੌਮ ਦੇ ਪ੍ਰਚਾਰਕ ਇਸ ਗੱਲ ਦੀ ਠੋਸ ਨਿੰਦਿਆ ਕਰਦੇ ਪਏ ਨੇ, ਦਾਸ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਬੇਨਤੀ ਕਰੇਗਾ, ਭਾਈ ਜੇ ਅਗਰ ਆਪਾਂ ਗੁਰੂ ਦੇ ਸਿੱਖ ਖੋਣੇ ਹਾਂ ਤਾਂ ਸਾਡਾ ਕੋਈ ਫਰਜ਼ ਨਹੀਂ ਬਣਦਾ ਕਿ ਗੁਰੂ ਦੀ ਗੁਰਬਾਣੀ 'ਤੇ, ਗੁਰੂ ਦੇ ਸਰੋਵਰਾਂ 'ਤੇ, ਗੁਰੂ ਦੇ ਇਸ ਇਤਿਹਾਸ 'ਤੇ ਕੋਈ ਵੀ ਕਿੰਤੂ ਪ੍ਰੰਤੂ ਕਰਨ ਦੀ ਕਿਸੇ ਨੂੰ ਵੀ ਕੋਈ ਹੈ ਨਹੀਂ ਹੈ, ਕਿਸੇ ਦਾ ਕੋਈ ਹੱਕ ਨਹੀਂ ਬਣਦਾ। ਔਰ ਇਹਦੇ ਨਾਲ ਕੀ ਹੋ ਰਿਹਾ ਹੈ, ਸਾਡਾ ਜਿੰਨਾ ਵੀ ਸਿੱਖ ਪੰਥ ਹੈ, ਸੰਗਤਾਂ ਸਭ ਉਲਝਣਾਂ ਦੇ ਵਿੱਚ ਪਈਆਂ ਹੋਈਆਂ ਜੀ। ਅੱਜ ਸਾਰੀ ਸਿੱਖ ਸੰਗਤ ਇਸ ਗੱਲ ਦੇ 'ਚ ਕੋਈ ਧੜਿਆਂ ਦੇ ਵਿੱਚ ਵੰਡੀ ਹੋਈ ਹੈ। ਮੈਂ ਦੇਖ ਰਿਹਾ ਸੀ ਆਹ 2-3 ਦਿਨ ਪਹਿਲਾਂ ਕੁਝ ਕੋ 20-25-50 ਬੰਦੇ ਇਕੱਠੇ ਹੋ ਕੇ ਜੀ, ਅਸੀਂ ਭਾਈ ਰਣਜੀਤ ਸਿੰਘ ਜੀ ਦੇ ਧੜੇ ਦੇ ਬੰਦੇ ਹਾਂ ਜੀ, ਅਸੀਂ ਭਾਈ ਰਣਜੀਤ ਸਿੰਘ ਦੇ ਹੱਕ ਵਿੱਚ ਗੱਲ ਕਰਦੇ ਹਾਂ। ਦਾਸ ਉਹਨਾਂ ਨੂੰ ਬੇਨਤੀ ਕਰੇਗਾ, ਭਾਈ ਆਪਣੇ ਭਰਾ ਮਾਰੂ ਜੰਗ ਨਾ ਬਣਾਓ। ਦਾਸ ਦੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਅਤੇ ਸਾਰੀ ਸੰਗਤ ਨੂੰ ਦਾਸ ਇਹ ਬੇਨਤੀ ਕਰੇਗਾ, ਭਾਈ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਝੰਡੇ ਥੱਲੇ ਆਈਏ, ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦਾ ਹੁਕਮ ਹੈ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਰਿਆਦਾ ਹੈ, ਉਸ ਮਰਿਆਦਾ ਦੇ ਵਿੱਚ ਆਈਏ, ਨਾ ਕਿ ਕਿਸੇ ਕਿਸੇ ਵੱਖਰੇ ਧੜੇ ਦੇ ਨਾਲ, ਕੋਈ ਵੱਖਰੇ ਬਣੇ ਹੋਏ ਬਾਬੇ ਦੇ ਨਾਲ, ਕੋਈ ਵੱਖਰੇ ਬਣੇ ਹੋਏ ਪ੍ਰਚਾਰਕ ਦੇ ਨਾਲ ਖਲੋ ਕੇ ਅਸੀਂ ਆਪਣਾ ਜੀਵਨ ਸਫਲ ਨਾ ਕਰੀਏ। ਮੇਰੀ ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਜੋ ਗੁਰੂ ਦਾ ਹੁਕਮ ਹੈ ਉਸ ਹੁਕਮ ਨੂੰ ਮੰਨੀਏ। ਇਸ ਕਰਕੇ ਮੈਂ ਉਹ ਜਿਹੜੇ ਪਿੰਡਾਂ ਦੇ ਵਿੱਚ ਜਾਂ ਇੱਦਾਂ ਦੇ ਪ੍ਰਚਾਰ ਕਰਵਾਉਣ ਵਾਸਤੇ ਜਾਂ ਧੜੇ ਬਣਾ ਰਹੇ ਨੇ, ਦਾਸ ਉਹਨਾਂ ਨੂੰ ਬੇਨਤੀ ਕਰੇਗਾ, ਭਾਈ ਇਹ ਭਰਾ ਮਾਰੂ ਜੰਗ ਹੈ, ਅੱਜ ਤੁਸੀਂ 40-50 ਇਕੱਠੇ ਹੋਏ ਹੋ, ਦੂਸਰੇ ਪਾਸਿਓ 500 ਬੰਦਾ ਇਕੱਠਾ ਹੋ ਕੇ ਆਣ ਕੇ ਤੁਹਾਡਾ ਵਿਰੋਧ ਕਰੇਗਾ ਤਾਂ ਫਿਰ ਉਹ ਇਹ ਗਲਤ ਹੋਵੇਗਾ। ਇਸ ਕਰਕੇ ਜੋ ਸੱਚ ਹੈ ਉਹ ਸੱਚ ਦੇ ਨਾਲ ਜੁੜੋ। ਜੇ ਭਾਈ ਰਣਜੀਤ ਸਿੰਘ ਨੂੰ ਬੇਨਤੀ ਕਰਾਂਗੇ ਕਿ ਭਾਈ ਜੇ ਤੂੰ ਸੱਚ ਬੋਲਦਾ ਹੈ ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਆਣ ਕੇ ਆਪਣਾ ਦੇਹ ਆਣ ਕੇ ਜੋ ਤੇਰਾ ਸੱਚ ਹੈ ਤੂੰ ਉਹ ਸਿੰਘ ਸਾਹਿਬ ਦੇ ਨਾਲ ਬੈਠ। ਅਤੇ ਦੂਸਰੀ ਬੇਨਤੀ ਜੋ ਪਿਛਲੇ ਦਿਨੀ ਭਾਈ ਰਣਜੀਤ ਸਿੰਘ ਨੇ ਇਹ ਗੱਲ ਕਹੀ ਹੈ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹ ਮੇਰੇ ਨਾਲ ਚੈਨਲ 'ਤੇ ਬੈਠ ਕੇ ਗੱਲ ਕਰਨ, ਅਤੇ ਸਿੰਘ ਸਾਹਿਬ ਕਦੀ ਚੈਨਲਾਂ 'ਤੇ ਬੈਠ ਕੇ ਨਹੀਂ ਗੱਲ ਕਰਦੇ। ਸਿੰਘ ਸਾਹਿਬ ਸਾਡੇ ਪੰਥ ਦੇ ਜਥੇਦਾਰ ਨੇ, ਸਾਡੇ ਸਮੁੱਚੀ ਕੌਮ ਦੇ ਜਥੇਦਾਰ ਨੇ। ਭਾਈ ਤੇਰਾ ਫਰਜ਼ ਬਣਦਾ ਹੈ, ਤੂੰ ਇੱਥੇ ਆ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਆਣ ਕੇ ਸਿੰਘ ਸਾਹਿਬ ਦੇ ਨਾਲ ਬੈਠ ਕੇ ਵਿਚਾਰ ਕਰ, ਜਿਹੜੀਆਂ ਗੱਲਾਂ 'ਤੇ ਤੂੰ ਸੱਚਾ ਆਪਣੀਆਂ ਸੱਚੀਆਂ ਗੱਲਾਂ ਦੱਸ, ਜਿਹੜੀਆਂ ਗੱਲਾਂ 'ਤੇ ਜੋ ਮਰਿਆਦਾ ਬਣਦੀ ਹੈ, ਜੇ ਭਾਵੇਂ ਉਹ ਸੂਰਜ ਪ੍ਰਕਾਸ਼ ਗ੍ਰੰਥ ਦੀ ਗੱਲ ਹੈ, ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਹੈ, ਭਾਵੇਂ ਉਹ ਦਸਮ ਗ੍ਰੰਥ ਦੀ ਗੱਲ ਹੈ, ਉਹ ਪੰਥ ਦੇ ਵਿੱਚ ਬੈਠ ਕੇ ਸਾਰੀਆਂ ਵਿਚਾਰਾਂ ਹੋ ਸਕਦੀਆਂ ਜੀ। ਅਤੇ ਜੇ ਇੱਦਾਂ ਵੱਖਰੀਆਂ ਗੱਲਾਂ ਕਰਕੇ ਪੰਥ ਨੂੰ ਜਾਂ ਸੰਗਤਾਂ ਨੂੰ ਦੁਬਿਧਾ ਦੇ ਵਿੱਚ ਪਾਇਆ ਹੋਇਆ, ਕਦੀ ਸੰਗਤਾਂ ਨੂੰ ਕੁਝ ਭੇਡਾਂ ਦੱਸਦੇ ਨੇ, ਕੋਈ ਕੁਝ ਦੱਸਦੇ ਨੇ, ਇਹ ਤਾਂ ਗੁਰੂ ਨਾਨਕ ਦੀਆਂ ਸੰਗਤਾਂ ਨੇ ਭਾਈ,
ਗੁਰੂ ਨਾਨਕ ਨੇ ਸੰਗਤਾਂ ਦਾ ਸਤਿਕਾਰ ਕਰਨਾ ਦੱਸਿਆ ਹੈ। ਅਤੇ ਮੈਂ ਬੇਨਤੀ ਕਰਾਂਗਾ ਕਿ ਭਾਈ ਉਹਨਾਂ ਸੰਗਤਾਂ ਨੂੰ ਜਿਹੜੀਆਂ ਭਾਈ ਰਣਜੀਤ ਸਿੰਘ ਦੇ ਮੰਗਰ ਲੱਗ ਕੇ ਜੋ ਪਿੰਡਾਂ ਦੇ ਵਿੱਚ ਧੜੇ ਬਣਾ ਰਹੇ ਨੇ, ਜੋ ਪਿੰਡਾਂ ਦੇ ਵਿੱਚ ਥਾਂ ਉੱਪਰ ਥਾਂ 'ਤੇ ਆਪਦੇ ਧਰਨੇ ਦੇ ਰਹੇ ਨੇ, ਉਹ ਭਾਈ ਤੁਸੀਂ ਗੁਰੂ ਦੇ ਪੰਥ ਦੇ ਨਾਲ ਜੁੜੋ, ਜੋ ਸਾਡਾ ਸਮੁੱਚਾ ਪੰਥ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮੈਂ ਭਾਈ ਇੰਨੀ ਉਹਨਾਂ ਨੂੰ ਬੇਨਤੀ ਕਰਾਂਗਾ ਅਤੇ ਭਾਈ ਰਣਜੀਤ ਸਿੰਘ ਨੂੰ ਇਹ ਗੱਲ ਕਹਾਂਗੇ ਕਿ ਭਾਈ ਤੂੰ ਪੰਥ ਤੋਂ ਵੱਖਰਾ ਨਾ ਜਾ। ਵੇਖੋ, ਅਸੀਂ ਬਹੁਤ ਪੰਥ ਨੇ ਸਤਿਕਾਰ ਦਿੱਤਾ ਭਾਈ ਰਣਜੀਤ ਸਿੰਘ ਨੂੰ, ਬੜਾ ਸਤਿਕਾਰ ਦਿੱਤਾ, ਪਰ ਜਦੋਂ ਕੋਈ ਬੰਦੇ ਦੀ ਮੱਤ ਮਾਰੀ ਜਾਵੇ, ਮੈਂ ਇਹ ਗੱਲ ਕਹਾਂਗਾ, ਮਾਤੀ ਮਾਰੀ ਗਈ ਆ, ਉਹਨੂੰ ਹੋਮੇ ਹੋ ਗਈ ਕਿ ਬੱਲੇ ਬੱਲੇ ਮੇਰੇ ਮਗਰ ਸੰਗਤ ਬੜੀ, ਸੰਗਤ ਤਾਂ ਭਾਈ ਸਰਸੇ ਵਾਲੇ ਮਗਰ ਵੀ ਬੜੀ ਸੀ, ਪਰ ਅੱਜ ਜੇਲ੍ਹ ਵਿੱਚ ਬੈਠਾ ਹੋਇਆ। ਅਤੇ ਇਸ ਕਰਕੇ ਇਕੱਲੀ ਸੰਗਤ ਇੱਦਾਂ ਇਕੱਠ ਕਰਨ ਦੇ ਨਾਲ ਤੂੰ ਕਿਤੇ ਕਈਆਂ ਥਾਵਾਂ 'ਤੇ ਕਿਤੇ ਤੂੰ ਬੱਸ ਭੇਜ ਦੇਂਗਾ ਕਰਕੇ, ਸੰਗਤ ਤਾਂ ਫ੍ਰੀ ਦੇ ਵਿੱਚ ਬੈਠ ਕੇ ਆ ਹੀ ਜਾਂਦੀ ਹੈ, ਕਿਤੇ ਟਰਾਲੀਆਂ ਭੇਜ ਦੇਂਗਾ, ਇੱਦਾਂ ਇਕੱਠ ਕਰਨ ਦੇ ਨਾਲ ਨਹੀਂ ਕੋਈ ਗੱਲ ਹੁੰਦੀ, ਜੋ ਸੱਚ ਹੈ ਉਹ ਸੱਚ ਰਹੇਗਾ। ਇਸ ਕਰਕੇ ਸੱਚ ਦੇ ਮਾਰਗ 'ਤੇ ਚੱਲਣਾ ਹੀ ਇਹ ਸਾਡੇ ਵਾਸਤੇ ਹੈ। ਦਾਸ ਵੱਲੋਂ ਇਹ ਸਾਰੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਭਾਈ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਧਾ ਦੂਰ ਕਰੋ ਲਿਵਲਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਇਸ ਕਰਕੇ ਭਾਈ ਇੱਕ ਹੋ ਕੇ ਰਹੀਏ। ਅਤੇ ਜਿਹੜੀ ਗੱਲ ਸਰੋਵਰਾਂ ਦੀ ਜਾਂ ਹਰਿਮੰਦਰ ਸਾਹਿਬ ਨੂੰ ਆਮ ਇਮਾਰਤ ਦੱਸਦਾ ਹੈ, ਇਹਦੇ 'ਤੇ ਬਹੁਤ ਪ੍ਰਮਾਣ ਮੈਂ ਦੇ ਸਕਦਾ, ਬੜਾ ਬੋਲਿਆ ਜਾ ਸਕਦਾ, ਸਮਾਂ ਨਹੀਂ ਹੈ ਕਿ ਮੈਂ ਕੇਵਲ ਪ੍ਰਟੂਕ ਮਾਤਰ ਆਪ ਜੀ ਦੇ ਨਾਲ ਗੱਲ ਕੀਤੀ ਹੈ। ਕਿੰਨਿਆਂ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਦੇ ਇੱਥੋਂ ਬਖਸ਼ਿਸ਼ਾਂ ਪ੍ਰਾਪਤ ਹੋ ਰਹੀਆਂ ਨੇ। ਸਾਡਾ ਇਤਿਹਾਸ ਹੈ, ਜੇ ਗੁਰੂ ਰਾਮਦਾਸ ਮਹਾਰਾਜ ਦਾ ਸਰੋਵਰ ਪ੍ਰਗਟ ਕੀਤਾ ਬੀਬੀ ਰਜਨੀ ਦੇ ਰਾਹੀਂ, ਇਤਿਹਾਸ ਹੈ ਸਾਡਾ ਭਾਈ। ਇਸ ਕਰਕੇ ਉਸ ਇਤਿਹਾਸ ਨੂੰ ਅਸੀਂ ਪਰੇ ਨਹੀਂ ਕਰ ਸਕਦੇ, ਗੁਰੂ ਦੀਆਂ ਬਖਸ਼ਿਸ਼ਾਂ ਨੂੰ ਪਰੇ ਨਹੀਂ ਕਰ ਸਕਦੇ। ਦਾਸ ਇਤਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸੰਗਤਾਂ ਦੇ ਨਾਲ ਫਤਿਹ ਦੀ ਸਾਂਝ ਪਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।